अस्सलाम वालेकुम नाजरीन, शादिया शहजादे चैनल ते हाजर आ। मेरा हासा छट गया इन्हां नूं देख के। ते देखिया शहजाद साहब किस अंदाज़ विच लेटे होए ने, ते फुल फुल मैनूं हसाण दी कोशिश कर रहे सी। ओ गरीब जड़े ने अपने जड़े ने ना जमीन ते लेट के आंदे आ, इंज एंजॉय करदे ने जिवें महल दे विच अपने जड़ा ना अपने बेडरूम ते लेटे होए ने। आ देखो जमीन ते किड्डा सोहना मजा आ रिहा उहने, ਐਡਾ ਫਰੈਸ਼ ਹੋ ਰਿਹਾ ਆਪਣੇ, ਥਕਾਵਟ ਸਾਰੀ ਕਮਰ ਦੀ ਥਕਾਵਟ ਉਤਰ ਗਈ ਮੇਰੀ ਆਪਣੇ। ਬਲਾਲ ਸਾਹਿਬ ਇੱਧਰ ਸੋਫੇ ਤੋਂ ਥੱਲੇ ਨਹੀਂ ਉਤਰਦੇ ਪਏ, ਕਹਿੰਦੇ ਹੈਗੇ ਨੇ ਸੋਫਾ ਮੇਰੇ ਨਾਲ ਲਾ ਲਓ ਤੁਸੀਂ ਜਿਹੜਾ ਨਾ। ਮੈਂ ਇਮਰਾਨ ਖਾਨ ਨੇ ਕੁਰਸੀ ਨਹੀਂ ਛੱਡਣੀ ਤੇ ਮੈਂ ਸੋਫਾ ਨਹੀਂ ਛੱਡਣਾ, ਤੇ ਮੈਂ ਲੱਗੀ ਆ ਕੱਪੜੇ ਇਸਤਰੀ ਕਰਨ। ਤੇ ਬੇਗਮ ਸਾਹਿਬ ਜਿਹੜੇ ਨੇ ਨਾ ਕੱਪੜੇ ਵੇਖੋ, ਆ ਤੁਹਾਡੇ ਸਾਹਮਣੇ ਬੱਚਿਆਂ ਦੇ ਜਿਹੜੇ ਨੇ ਨਾ ਇਸਤਰੀ ਕਰ ਰਹੇ ਨੇ ਹੈਗੇ, ਤੇ ਬਦਲਨੇ ਤੇ ਉਹਨਾਂ ਦੇ ਜੁਮੇ ਨੂੰ ਸੀ ਹੈਗੇ, ਤੇ ਬਰਕਤ ਅੱਜ ਜੁਮੇ ਰਾਤ ਤੇ ਕੱਪੜੇ ਉਹਨਾਂ ਦੇ ਨਾ ਕੋਈ ਜ਼ਿਆਦਾ ਹੀ ਜਿਹੜੇ ਇਹਨਾਂ ਨਾਲ ਗੱਲੇ ਹੋ ਗਏ ਸੀ ਉੱਥੇ ਬਾਰਬੀਕਿਊ ਤੇ ਆਪਣੇ। ਅਤੇ ਜਿਹੜਾ ਨਾ ਇਸ ਵਾਸਤੇ ਉਹਨਾਂ ਨੇ ਉਹ ਫਿਰ ਉਹ ਕਿਹਾ ਕਿ ਯਾਰ ਅੱਜ ਹੀ ਆ ਕੱਪੜੇ ਬਦਲਨੇ ਨੇ, ਕੱਲ੍ਹ ਫਿਰ ਆਪਣੇ ਜੁੰਮੇ ਦਾ ਟਾਈਮ ਹੋਏਗਾ ਉਸ ਲਈ ਸੂਟ ਬਦਲਾਂਗੇ ਜੁੰਮੇ ਵਾਸਤੇ। ਮੈਂ ਕੱਲ੍ਹ ਦੇ ਵੀ ਅੱਜ ਹੀ ਇਸਤਰੀ ਕਰ ਰਹੀ ਹਾਂ। ਤੇ ਉਹ ਵੀ ਤੁਸੀਂ ਕਰ ਲਿਆ ਨਾ, ਇਹ ਇੱਧਰ ਕੱਪੜੇ ਦੇਖੋ ਮੇਰੇ ਪੈਰਾਂ 'ਚ ਪਏ ਨੇ, ਇਹ ਬਲਾਲ ਵਾਸਤੇ ਆਪਣੇ ਦੇਖੋ, ਇਹ ਮਲੇਸ਼ੀਆ ਦੀ ਵਰਦੀ ਹੈਗੀ ਹੈ। ਇਸ ਤਰ੍ਹਾਂ ਦੀ ਕਦੀ ਆਪਣੇ ਸਾਡੀ ਆਪਣੇ ਖੋਤੀ ਸਕੂਲ ਹੁੰਦੀ ਸੀ, ਯਾਨੀ ਕਿ ਪ੍ਰਾਇਮਰੀ ਸਕੂਲ ਇਹ 'ਚ ਹੁੰਦੀ ਸੀ, ਠੀਕ ਹੈ। ਇਹ ਨਾਲ ਬੱਚਿਆਂ ਦੇ ਸੂਟ ਨੇ ਹੈਗੇ, ਤੇ ਬੇਗਮ ਸਾਹਿਬਾਂ ਨੇ ਵੇਖੋ ਬੇਸਕੋਟ ਪਾਈ ਹੋਈ ਹੈ, ਤੇ ਬੇਸਕੋਟ ਪਾਉਣ ਦਾ ਕੋਈ ਖਾਸ ਮਤਲਬ ਵੀ ਅੱਜ ਜੁਮੇ ਰਾਤ ਹੈਗੀ ਹੈ, ਤੇ ਜੁਮੇ ਰਾਤ ਨੂੰ ਜਿਹੜਾ ਨਾ ਜੁਮੇ ਰਾਤ ਬਾਜ਼ਾਰ ਲੱਗਦਾ ਹੈਗਾ ਵੀ, ਤੇ ਇਹਦੇ ਜੇਬਾਂ ਵਾਹਵਾ ਸਾਰੀਆਂ ਲੱਗੀਆਂ ਹੋਈਆਂ ਨੇ, ਤੇ ਇਹਨਾਂ ਨੇ ਸੋਚ ਰੱਖੀ ਹੋਈ ਹੈ ਕਿ ਅੱਜ ਬੰਦੇ ਨੂੰ ਆਪਣੇ ਜਿਹੜਾ ਨਾ ਠੱਗੀ ਲਾਣੀ ਹੈਗੀ ਹੈ। ਹਾਂਜੀ, ਸ਼ੋਹਰੇ ਨਾਮਦਾਰ ਨੂੰ ਆਪਣੇ ਜਿਹੜਾ ਨਾ ਅੱਜ ਇਹਨਾਂ ਨੇ ਫੱਟੇ ਪਾ ਦੇਣਾ ਵੀ, ਫੜ ਕੇ ਰੁਪਈਏ ਸਾਰੇ ਖੋਹ ਲੈਣੇ ਨੇ। ਨਿਆਣਿਆਂ ਨੇ ਮਨਸੂਬਾ ਬਣਾਇਆ ਕਿ ਅੱਬਾ ਜੀ ਦੀ ਇੱਕ ਇੱਕ ਬਾਂਹ ਫੜਨੀ ਹੈਗੀ, ਇੱਕ ਦੋ ਬੱਚਿਆਂ ਨੇ ਇੱਕ ਇੱਕ ਲੱਤ ਫੜਨੀ ਹੈ, ਤੇ ਅੰਮਾ ਇਹਨਾਂ ਦੀ ਜਿਹੜੀ ਉਹਨੇ ਪੋਕਟ ਦੇ ਵਿੱਚੋਂ ਜਿਹੜੇ ਨੇ ਪੈਸੇ ਬਾਹਰ ਕੱਢਣੇ ਨੇ ਸਾਰੇ, ਤੇ ਜੁਮੇਰਾਤ ਬਾਜ਼ਾਰ ਦਾ ਇਹਨਾਂ ਨੇ ਟੂਰ ਲਾਉਣਾ ਹੈਗਾ ਜੀ ਅੱਜ। ਜਿਹੜਾ ਨਾ ਸਮਝ ਲਓ ਕਿ ਬੱਕਰਾ ਕਿ ਆਪਣੇ ਛੁਰੀ ਥੱਲੇ ਹਾਰ ਲਗਾ ਵੇ ਆਪਣੇ, ਯਾਨੀ ਕਿ ਬੱਕਰਾ ਕਸਾਈ ਥੱਲੇ ਤੇ ਬੱਕਰਾ ਕਸਾਈ ਥੱਲੇ ਜਾਂ ਕਸਾਈ ਛੁਰੀ ਥੱਲੇ। ਨਾ ਮੈਂ ਕਸਾਈ ਤੇ ਹੈ ਨਹੀਂ ਨਾ, ਤੁਸੀਂ ਕਿ ਮਾਰ ਰਹੇ ਹੋ ਤੁਹਾਨੂੰ ਠੱਗੀ ਤੇ ਲਾਣੀ ਲਾਣੀ ਹੈ ਨਾ, ਤੁਹਾਨੂੰ ਪਤਾ ਕਿ ਅੱਜ ਖਰੀਦਾਰੀ ਤੇ ਫਿਰ ਕਰਨੀ ਕਰਨੀ ਹੈ ਨਾ। ਆ ਤੇ ਨਾਲ ਬੇਗਮ ਸਾਹਿਬ ਆ ਵੇਖੋ ਅੱਜ ਬਲਾਲ ਨੇ ਆਟਾ ਗੁੰਨਿਆ ਹੈਗਾ ਵੀ, ਉਹ ਦਿਖਾਓ ਜੀ ਆ ਚੰਗੇ ਚੁੱਕ ਕੇ। ਆ ਬਲਾਲ ਨੇ ਆਈ ਕਾਰਨਾਮਾ ਕਰ ਦਿੱਤਾ ਜਿਹੜਾ ਸੁਬਾ ਸੁਬਾ ਉੱਠ ਕੇ, ਆ ਬਲਾਲ ਨੇ ਆਟਾ ਗੁੰਨ ਦਿੱਤਾ ਫੜ ਕੇ ਆ ਜਿਹੜਾ ਨਾ, ਬਲਾਲ ਨੂੰ ਆਈ ਭੁੱਖ ਵੀ ਸਤਾਇਆ ਬੜਾ, ਜੇ ਹੁਣ ਜਿਹੜਾ ਨਾ ਇਸ ਟਾਈਮ ਤੋਂ ਬਹੁਤ ਤੱਤਾ ਹੋਇਆ ਬੈਠਾ ਸੋਫੇ ਦੇ ਉੱਤੇ। ਬਲਾਲ ਨੇ ਦੇਖਿਆ ਮਾਂ ਕੰਮ ਕਰਦੀ ਪਈ ਹੈ, ਮੈਨੂੰ 10 ਮਿੰਟਾਂ ਦੇ ਅੰਦਰ ਅੰਦਰ ਆਪਨੇ ਤੁਸੀਂ ਮੈਨੂੰ ਰੋਟੀ ਨਾ ਦਿੱਤੀ, ਤੇ ਮੈਂ ਇਤਜਾਜ਼ਨ ਆਪਣੀ ਇਮਰਾਨ ਖਾਨ ਦੇ ਨਾਲ ਆਪਨੇ ਦੂਸਰੀ ਪਾਰਟੀ ਬਣ ਜਾਣਾ ਹੈ ਤੇ ਫਿਰ ਮੁਲਕ ਨੂੰ ਸੰਭਾਲਣਾ ਮੁਸ਼ਕਲ ਹੋ ਜਾਣਾ ਤੁਹਾਡੇ ਕੋਲ ਆਪਨੇ। ਅੱਗੇ ਇਕੱਲਾ ਇਮਰਾਨ ਖਾਨ ਹੀ ਸੰਭਾਲਿਆ ਜਾਂਦਾ, ਫਿਰ ਬਲਾਲ ਖਾਨ ਨਹੀਂ ਸੰਭਾਲਿਆ ਜਾਣਾ ਤੁਹਾਡੇ ਕੋਲ, ਤੇ ਇਸ ਵਾਸਤੇ ਇਤਜਾਜ਼ੀ ਉਹ ਆਪਨੇ ਜਿਹੜਾ ਨਾ ਸੋਫਾ ਮਲ ਕੇ ਬੈਠਾ ਹੋਇਆ ਹੈ, ਕਹਿੰਦਾ ਏ ਪਰਾਠੇ ਪਕਾਓ। ਹਾਂਜੀ, ਜਿਹੜੀ ਆਪਣੇ ਸੁੱਤਾ ਸੁੱਤਾ ਜਾਣਾ, ਮੈਂ ਇਹਨੂੰ ਆਖਿਆ ਸੀ ਬੇਗਮ ਨੂੰ ਆਪਣੇ ਕਿ ਆਪਣੇ ਬਲਾਲ ਨੇ ਲਾਜ਼ਮੀ ਉੱਠ ਜਾਣਾ ਵੀ ਪਰਾਠੇ ਦੀ ਖੁਸ਼ਬੂ ਨਾ ਖਿਲਾ ਨਾ ਖਿਲਾ, ਨਹੀਂ ਬਾਤ ਆਈ ਇਹ ਪਰਾਠੇ ਦੀ ਖੁਸ਼ਬੂ ਚੜੀ, ਉਹ ਖਾ ਕੇ ਜਿਹੜਾ ਨਾ ਦਰਵਾਜ਼ੇ ਬਾਹਰ ਨਿਕਲ ਗਿਆ, ਭੱਜ ਗਿਆ ਬਾਹਰ ਨੂੰ ਆਪਣੇ, ਕਿ ਭਾਈ ਜਾਨ ਫੜ ਨਾ ਲੈਣ ਮੈਨੂੰ ਆਪਣੇ ਜਿਹੜਾ ਹੈ, ਇਕੱਲਿਆਂ ਇਕੱਲਿਆਂ ਪਰਾਠਾ ਭੜਕਾ ਗਿਆ ਤਾਂ ਮੈਨੂੰ ਕਿਉਂ ਨਹੀਂ ਦੱਸਿਆ ਤੂੰ। ਤੇ ਉਹ ਬਲਾਲ ਜਿਹੜਾ ਨਾ ਹੁਣ ਕੁਛ ਕਰ ਨਹੀਂ ਸਕਦਾ ਹੈਗਾ, ਕਹਿੰਦਾ ਕਿ ਮੈਂ ਨਹੀਂ ਪਕਾਉਣਾ ਪਰਾਠਾ, ਮੈਨੂੰ ਮੇਰੀ ਅੰਮੀ ਪਕਾ ਕੇ ਦੇਗੀ ਤੇ ਮੈਂ ਖਾਣਾ ਹੈਗਾ ਵਾ। ਇੱਕ ਦੇ ਨਾਣਾ ਵੇਖਿਓ ਮੈਂ ਬਲਾਲ ਕੋਲੋਂ ਵੀ ਪਰਾਠਾ ਪਕਵਾ ਲੈਣਾ। ਅੱਛਾ, ਉਹ ਤੇ ਫਿਰ ਪਕਾ ਕੇ ਖਵਾਏ ਗਈ ਆਪਣੇ ਪਰਾਠਾ, ਉਹਨੂੰ ਬਲਾਲ ਦੇ ਪਰਾਠੇ ਥੋੜੇ ਖਵਾਣੇ, ਉਹਨਾਂ ਦੀਆਂ ਬੇਗਮਾਂ ਆਉਣੀਆਂ ਜਨਾਬ ਰਾਣੀਆਂ। ਨਹੀਂ ਨਹੀਂ ਹਾਂਜੀ, ਪਹਿਲੇ ਅਸੀਂ ਸਿਖਾਵਾਂਗੇ, ਕਹਿੰਦੇ ਨੇ ਮਿੱਠੀਆਂ ਮਿੱਠੀਆਂ ਗੱਲਾਂ ਕਰੀ ਜਾਂਦੇ ਕਿਚਨ ਚ ਵੜ ਗਿਆ ਆਪਣੇ, ਹੈ ਤੇ ਆਪਣੇ ਉਹ ਆਪਣੀ ਸਟੋਰੀ ਸੁਣਾ ਰਹੀ ਹੁੰਦੀ ਹੋਇਆ, ਤੇ ਮੁੰਡਾ ਆਪਣੀ ਸਟੋਰੀ ਸੁਣਾ ਰਿਹਾ ਹੁੰਦਾ, ਤੇ ਨਾਲ ਨਾਲ ਬੰਦੇ ਕੋਲ ਪੇੜੇ ਕਰਾਈ ਜਾਂਦੀ, ਨਾਲ ਨਾਲ ਰੋਟੀ ਵੇਲਣੀ ਸਿਖਾਉਂਦੀ ਹੈ, ਫਿਰ ਰੂਹ ਤੇ ਰੋਟੀ ਪਾਣੀ ਸਿਖਾਉਂਦੀ ਹੈਗੀ ਹੈ, ਫਿਰ ਉਹਦੇ ਬਾਅਦ ਨਾਲ ਹੀ ਉਹ ਤੋਂ ਕਹਿੰਦੀ ਆ ਥੋੜਾ ਚਮਚੀ ਫੜੀਓ ਨਾ ਉਹਦੇ ਵਿੱਚ ਘਿਓ ਕੱਢੀਓ ਬਾਹਰ,
अपने बंदे अपने रोटियां पकवा लैंदी है बेगम जिहड़ी हुंदी है शादी तो बाद ते बंदा फिर हौली हौली फस जांदा है फिर हौली हौली कहिंदी आ जाओ अज गोश्त भुन के खाना हैगा इहदे बहुत मजा आएगा अपने प्याज कटन डे अपने मैं छिली जानी है इस तरह कटी चलो अपने थोम छिलिया टमाटर तुसी अपने कटो है सुटो है चमचा लाई चलो मैं इधर दूजा काम ही कर ला आटा खोलो कढ़ाई बना के खा जानी करनी है इन्हें दसना ही नहीं बेगम के मैं बारबीक्यू अपने कारीगर पका लगे सारिया चीजा चुकिया ने बहरों अपने सेन मशीन भी अंदर की थी चौके अपने नाल है चार पाइया जेड़िया ने कमरे ऐसे बरांडे च लै आनिया सी कोई कमरे च लै गए चौके ते सेन खाली कर दिता सी हर शाह चौक दिती थी अगे चीजा खिलरिया पईया होंदिया ने सेन ते ये एक साहबजादी दबिया सी ओ माशाल्लाह अपने लामा लेट होई है ओनू अपने बुखार ने अपने तंग कीता होया वे ओ आके जड़ा ना आए दे नहीं ओनू कोई ना कोई आके सुर ला के अपने जड़ा ना दो चार अपने अपने सुना देना अपने सुरीले सुरीले खाने दे सुर कोई अपने चाइनी पुलाओ दे सुर सुना देता है कोई मुर्ग पुलाओ दे सुना देता है कोई गजरे कोई गजरेले दे सुना देता कोई गाजर दे हलवे दे ते ओ ऐसे काम दे विच ओ बीमार हो जाती है की अपने की मेनू मेरा चस्का नहीं लगे हैगा ते कोई नहीं चस्के भी लग जाएंगे कोई गल नहीं अल्लाह खैर रखे ते अपने बेगम साहब अपने जिन्हें जो कपड़े इस्त्री किए मैं अपने बोल के किन्नी कमेंट्री कर छड़ी है इन्नी कमेंट्री मैं मैच की होंगी तो मैं कही उन्होंने लख रुपया मेरी फीस दे देती कमेंट्री करन ते नहीं इतने बेगम साहब फीस नहीं लभदी इतने वेस्टकोट गावा यानी कि मेरा मामा जरा चाह पिएगा तो फिर ही अपने लभेगी मेरा मामा चाह पियांदा नहीं हैगा पिया अपने केड़ा मामा एक मामा ते मेरा अब्बा भी है ताडा एक मामा ओ मामे तीन ने इस वक्त तीन मामे हैगे ने एक मामा ते चाह पी के इथे गया चंगी टका आ ते देखो मैं तीसरा सूट इस्त्री कर दिता देखो ए अब्दुल्ला दा है ए हमदा दे मैं दो सूट इस्त्री कर छड़े ने एक मामा तो चाह पी के गया बेगम साहब इतने कभी आपने कहने ने अपने हल्किया लाइट रखना अपने मीठा ते पत्ती ते कभी कहने ने तेज रखना मैं कभी फीकी पीती नहीं हैगी है, है? मैनु तो समझ नहीं आती कि मैं अपने घूम गया इन्होंने चकरा के बीच ही अपने इशारे की जबान है जी अपने समझाई जा रहे अपनी मां नु अपने के छेती नाल मैनु रोटी दे दियो नहीं तो मैं जरा ना अपने जरा सोफे दे उते कुद कुद के मैं ते टोया पा देवा जे जा ते नाज़रीन आपने जरा ना आज तुसी मेरी काफी कमेंट्री सुन ली है दिल भर आज ते ना ते बेगम साहब आ तुसी आ जरा ना छड़ के ते बच्चे नु रोटी पका दो अच्छा बिलाल दा सूट ते बाद च इस्त्री करनी है हां जी ते बाकी फिर जरा ना रोटी बिलाल नु दे दियो ते बाकी फिर काम बाद ही करने हां जी नाजरी ने पंजा हमारी हो रही है बाप बेटे दी देखो कौन जीत रहा है शाबाश शाबाश बिलाल बिलाल जरा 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 ओ बिलाल जरा
ਨਾ ਜੀ ਤੁਸੀਂ ਦੇਖ ਲਿਆ ਮੁੰਡੇ ਨੇ ਪਰਾਠਾ ਖਾ ਲਿਆ ਆਪਣੇ ਤੇ ਇਹਦੀ ਤਾਕਤ ਆ ਗਈ ਬੱਬਾ ਸ਼ੇਰ ਹੋ ਗਿਆ ਵੇ ਤੇ ਅੱਜ ਦਾ ਮੁਕਾਬਲਾ ਬਲਾਲ ਜਿੱਤ ਗਿਆ ਮੇਰੇ ਕੋਲ ਆਪਣੇ ਪੰਜਾਂ ਕਮਾਈ ਦਾ ਜਿਹੜਾ ਨਾ ਤੇ ਇਹਦੇ ਨਾਲ ਹੀ ਸ਼ਾਹ ਜੀ ਸ਼ਹਿਜ਼ਾਦ ਦੇ ਚੈਨਲ ਤੇ ਅਸੀਂ ਤੁਹਾਡੇ ਕੋਲ ਦੱਸਣਾ ਚਾਹੁੰਦੇ ਹਾਂ ਤੇ ਜਾਂਦੇ ਜਾਂਦੇ ਕਹਾਂਗੇ ਚੈਨਲ ਨੂੰ ਲਾਈਕ ਕਰਨਾ ਸ਼ੇਅਰ ਕਰਨਾ ਸਬਸਕ੍ਰਾਈਬ ਕਰਨਾ ਪਿਆਰੇ ਪਿਆਰੇ ਕਮੈਂਟ ਕਰਨੇ ਨੇ ਅਗੇ ਤੇ ਸਾਡੇ ਲਈ ਖੁਸ਼ੀ ਦੁਆ ਕਰਨੀ ਹੈ ਅੱਲਾਹ ਤਾਲਾ ਸਾਨੂੰ ਮਜ਼ੀਦ ਕਾਮਯਾਬੀਆਂ ਦੇਣ ਤੇ ਆਪਣੇ ਸਾਡੇ ਘਰ ਨੂੰ ਆਪਣੇ ਆਬਾਦ ਰੱਖਣ ਤੇ ਹਰ ਆਪਣੇ ਜਿਹੜਾ ਇਹ ਹਾਲਾਤ ਮਜ਼ਬੂਤ ਰੱਖਣ ਤੇ ਅਸੀਂ ਜਿਹੜੇ ਆ ਸਾਰੇ ਜਿੰਨੇ ਵੀ ਸਾਡੇ ਵੇਖਣ ਵਾਲੇ ਨਾਜ਼ਰੀਨ ਨੇ ਅਸੀਂ ਸਾਰਿਆਂ ਨੂੰ ਆਪਣੇ ਜਿਹੜਾ ਅੱਲਾ ਹਾਫਿਜ਼।